ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਇਸ ਬਜਟ ਦੇ ਵਿੱਚ ਪੰਜਾਬ ਦਾ ਕੋਈ ਜ਼ਿਕਰ ਹੈ ਨਹੀਂ। ਪ੍ਰਧਾਨ ਮੰਤਰੀ ਪੰਜਾਬ ਜਾਣਗੇ ਪਰ ਪ੍ਰਧਾਨ ਮੰਤਰੀ ਦੇ ਜਾਣ ਦਾ ਖਰਚਾ ਵੀ ਸਾਨੂੰ ਪਊਗਾ। ਉਧਰੋਂ ਸਾਨੂੰ ਗੁਆਂਢੀ ਮੁਲਕ ਵੱਲੋਂ ਸਿਰਫ ਮੌਤ ਆਉਂਦੀ ਹੈ, ਚਾਹੇ ਬੁਲਟ ਦੀਆਂ ਗੋਲੀਆਂ ਚਾਹੇ ਡਰੱਗ ਦੀਆਂ ਗੋਲੀਆਂ। ਸਰ ਆਖਰੀ ਓਵਰ ਚ ਮੌਕਾ ਮਿਲੇ ਦੋ ਛੱਕੇ ਹੋਰ ਲਾ ਲੈਣ ਦੋ ਜੀ, ਦੋ ਛੱਕੇ ਹੋਰ ਲਾ ਲੈਣ ਦੋ ਜੀ। ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਇਕਲੌਤਾ ਸੰਸਦ ਮੈਂਬਰ, ਪਰ ਆਮ ਆਦਮੀ ਪਾਰਟੀ ਦਾ ਇਹ ਇਕਲੌਤਾ ਸੰਸਦ ਮੈਂਬਰ ਹੀ ਸੰਸਦ ਵਿੱਚ ਕਈਆਂ ਤੇ ਭਾਰੂ ਪੈ ਰਿਹਾ ਅਤੇ ਲੋਕ ਵੀ ਭਗਵੰਤ ਮਾਨ ਦੀ ਸੰਸਦ ਵਿਚਲੀ ਸਪੀਚ ਸੁਣਨ ਦਾ ਇੰਤਜ਼ਾਰ ਕਰਦੇ ਰਹਿੰਦੇ ਨੇ। ਜੀ ਹਾਂ, ਭਗਵੰਤ ਮਾਨ ਦੀ ਇੱਕ ਹੋਰ ਅਜਿਹੀ ਸਪੀਚ ਸਾਹਮਣੇ ਆਈ ਹੈ ਜਿਹੜੀ ਕਿ ਹੁਣ ਚਰਚਾ ਦਾ ਵਿਸ਼ਾ ਬਣਨ ਵਾਲੀ ਹੈ। ਇਸ ਵਾਰ ਭਗਵੰਤ ਮਾਨ ਵੱਲੋਂ ਸੰਸਦ ਵਿੱਚ ਬਜਟ ਸੈਸ਼ਨ 'ਤੇ ਭਾਸ਼ਣ ਦਿੱਤਾ ਗਿਆ। ਭਗਵੰਤ ਮਾਨ ਤੋਂ ਪਹਿਲਾਂ ਜਿਹੜੀ ਸੰਸਦ ਮੈਂਬਰ ਭਾਸ਼ਣ ਦੇ ਰਹੀ ਸੀ ਉਸਨੇ ਭਗਵੰਤ ਮਾਨ ਤੋਂ ਕੁਝ ਸਮਾਂ ਮੰਗਿਆ ਅਤੇ ਭਗਵੰਤ ਮਾਨ ਨੇ ਦਰਿਆ ਦਿਲੀ ਦਿਖਾਉਂਦੇ ਹੋਏ ਉਹਨਾਂ ਨੂੰ ਸਮਾਂ ਦੇ ਦਿੱਤਾ ਅਤੇ ਫਿਰ ਜਦੋਂ ਭਗਵੰਤ ਮਾਨ ਸ਼ੁਰੂ ਹੋਇਆ ਤਾਂ ਸਭ ਵੇਖਦੇ ਰਹਿ ਗਏ। ਗੱਲ ਕਿਸਾਨੀ ਤੋਂ ਸ਼ੁਰੂ ਹੋਈ। ਜੀ ਹਾਂ, ਸੰਸਦ ਵਿੱਚ ਭਗਵੰਤ ਮਾਨ ਨੇ ਕਿਸਾਨੀ ਦਾ ਮੁੱਦਾ ਚੁੱਕਿਆ ਅਤੇ ਕਿਹਾ ਕਿ ਬਜਟ ਸੈਸ਼ਨ ਦੌਰਾਨ ਪੰਜਾਬ ਦੇ ਕਿਸਾਨਾਂ ਲਈ ਸਰਕਾਰ ਨੇ ਦਿੱਤਾ ਕੀ। ਥੈਂਕ ਯੂ, ਬਹੁਤ ਬਹੁਤ ਧੰਨਵਾਦ ਸਭਾਪਤੀ ਜੀ। ਮੈਂ 2019 ਦੇ ਬਜਟ 'ਤੇ ਬੋਲ ਰਿਹਾ। ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਇਸ ਬਜਟ ਦੇ ਵਿੱਚ ਪੰਜਾਬ ਦਾ ਕੋਈ ਜ਼ਿਕਰ ਹੈ ਨਹੀਂ। ਸਾਡੀ ਖੇਤੀ ਤਬਾਹ ਹੋ ਗਈ, ਸਾਡੀ ਜਿਹੜੀ ਖੇਤੀ ਵਾਸਤੇ 4.99 ਬਜਟ 4.99% ਬਜਟ ਰੱਖਿਆ ਗਿਆ ਸਰ। ਸੋ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਆਤਮ ਹੱਤਿਆ ਕਰ ਰਿਹਾ। ਹੈਰਾਨੀ ਹੁੰਦੀ ਹੈ ਕਿ ਪੰਜਾਬ ਦਾ ਕਿਸਾਨ ਆਤਮ ਹੱਤਿਆ ਕਰ ਰਿਹਾ ਜਿਹੜਾ ਸਭ ਤੋਂ ਫਰਟਾਈਲ ਸਭ ਤੋਂ ਉਪਜਾਊ ਧਰਤੀ ਦਾ ਮਾਲਕ ਹੈ। ਸਰ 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 ਸਾਡਾ ਭਗਵੰਤ ਮਾਨ ਕਿਸਾਨੀ ਬਾਰੇ ਬੋਲ ਹੀ ਰਹੇ ਸਨ ਕਿ ਵਿੱਚ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ। ਇਹ ਰੌਲਾ ਇਸ ਲਈ ਕਿਉਂਕਿ 8 ਵੱਜ ਚੁੱਕੇ ਸਨ ਅਤੇ 8 ਵਜੇ ਸਭਾ ਚੁੱਕੀ ਜਾਣੀ ਸੀ, ਪਰ ਸਪੀਕਰ ਨੇ ਭਗਵੰਤ ਮਾਨ ਦਾ ਭਾਸ਼ਣ ਵੇਖਦੇ ਹੋਏ ਕਿਹਾ ਕਿ ਸਭਾ ਦਾ ਸਮਾਂ ਕੁਝ ਵਧਾਇਆ ਜਾਂਦਾ ਹੈ ਅਤੇ ਭਗਵੰਤ ਮਾਨ ਨੂੰ ਫਿਰ ਤੋਂ ਬੋਲਣ ਦਾ ਮੌਕਾ ਦਿੱਤਾ ਗਿਆ। ਭਗਵੰਤ ਮਾਨ ਜੀ ਕੇ ਭਾਸ਼ਣ ਪੂਰਨ ਹੋਣੇ ਤੱਕ ਸਦਨ ਕੋ ਬੜਾ ਦੇਤੇ ਜੀ, ਤਬ ਤੱਕ ਕੇ ਲਈ ਜੀ ਸਰ ਬਸ। ਹਾਂ, ਸਪੀਕਰ ਵੱਲੋਂ ਸਮਾਂ ਵਧਾਏ ਜਾਣ ਤੋਂ ਬਾਅਦ ਭਗਵੰਤ ਮਾਨ ਨੇ ਗੱਲ ਪਾਣੀਆਂ ਦੀ ਚੁੱਕ ਲਈ ਅਤੇ ਭਗਵੰਤ ਮਾਨ ਵੱਲੋਂ ਗੁਰਬਾਣੀ ਦੀਆਂ ਤੁਕਾਂ ਦਾ ਹਵਾਲਾ ਦੇ ਕੇ ਸਪੀਕਰ ਸਾਹਿਬ ਨੂੰ ਸਾਰੀ ਗੱਲਬਾਤ ਸਮਝਾਈ ਗਈ ਅਤੇ ਪਾਣੀਆਂ ਬਾਰੇ ਭਗਵੰਤ ਮਾਨ ਕੀ ਕੁਝ ਬੋਲੇ ਉਹ ਵੀ ਜ਼ਰਾ ਸੁਣ ਲਓ। ਸਰ ਸਾਡਾ ਜਿਹੜਾ ਪਾਣੀ ਹੈ ਧਰਤੀ ਦਾ ਪੰਜਾਬ ਦਾ ਉਹ ਬਹੁਤ ਲੈਵਲ ਉਹਦਾ ਥੱਲੇ ਚਲਾ ਗਿਆ। ਆਉਣ ਵਾਲੇ 10-15 ਦਿਨਾਂ 'ਚ ਇਹ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ, ਅੰਦਾਜ਼ੇ ਲਾਏ ਜਾ ਰਹੇ ਨੇ ਕਿ ਅਸੀਂ ਮਾਰੂਸਲ ਹੋ ਜੂਗਾ, ਡੈਜ਼ਰਟ ਬਣ ਜੂਗਾ। ਸੋ ਪਵਨ ਗੁਰੂ ਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਹਵਾ, ਪਵਨ ਨੂੰ ਜਿਹੜੀ ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਪਰ ਬਦਕਿਸਮਤੀ ਨਾਲ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ। ਸਾਡੀ ਹਵਾ ਜ਼ਹਿਰੀਲੀ ਹੋ ਗਈ, ਸਾਡੀ ਧਰਤੀ ਜਿਹੜੀ ਉਹ ਜ਼ਹਿਰੀਲੀ ਹੋ ਗਈ ਰਸਾਇਣਿਕ ਖਾਦਾਂ ਨਾਲ, ਸਾਡਾ ਪਾਣੀ ਪੀਣ ਯੋਗ ਨਹੀਂ ਰਿਹਾ। ਪਾਣੀਆਂ ਦੀ ਗੱਲ ਮੁੱਕਦੇ ਸਾਰ ਭਗਵੰਤ ਮਾਨ ਆ ਗਏ ਫਿਰ ਬਜਟ ਸੈਸ਼ਨ 'ਤੇ ਅਤੇ ਭਗਵੰਤ ਮਾਨ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਿਰਫ ਸਿੱਖਾਂ ਦੇ ਗੁਰੂ ਨਹੀਂ ਨੇ, ਉਹ ਜਗਤ ਗੁਰੂ ਨੇ ਅਤੇ ਜਗਤ ਗੁਰੂ ਦੇ 550ਵੇਂ ਪ੍ਰਕਾਸ਼ ਪੁਰਬ ਦੇ ਲਈ ਕੇਂਦਰ ਦੀ ਸਰਕਾਰ ਨੇ ਬਜਟ ਸੈਸ਼ਨ ਦੌਰਾਨ 1 ਰੁਪਈਆ ਨਹੀਂ ਦਿੱਤਾ। ਹਾਲਾਂਕਿ ਭਗਵੰਤ ਮਾਨ ਨੇ ਨਾਲੇ ਵੀ ਕਹਿ ਦਿੱਤਾ ਕਿ ਸਿੱਖ ਕਿਸੇ ਦੇ ਮੁਹਤਾਜ ਨਹੀਂ ਨੇ ਅਤੇ ਨਾ ਹੀ ਕਿਸੇ ਅੱਗੇ ਝੋਲੀ ਅੜਦੇ ਨੇ, ਪਰ ਇਸ ਦੇ ਨਾਲ ਸਰਕਾਰ ਦੀ ਮਨਸ਼ਾ ਕੀ ਹੈ
ਉਹ ਸਪਸ਼ਟ ਹੋ ਜਾਂਦੀ ਹੈ। ਮਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ 'ਤੇ ਜਾਣਗੇ, ਤਾਂ ਕਿ ਫਿਰ ਉਹ ਸਿੱਖਾਂ ਦੇ ਪੈਸੇ ਨਾਲ ਇਹ ਯਾਤਰਾ ਕਰਨਗੇ। ਔਰ ਹੋਰ ਜ਼ਿਆਦਾ ਦੁਖਦਾਇਕ ਗੱਲ ਇਹ ਹੈ, ਇਸ ਵਾਰ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਵੰਬਰ ਦੇ ਵਿੱਚ 550ਵਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ, ਉਹਦੇ ਵਾਸਤੇ 1 ਰੁਪਈਆ ਵੀ ਬਜਟ ਦੇ ਵਿੱਚ ਨਹੀਂ ਰੱਖਿਆ ਗਿਆ। ਜਿਹੜੇ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹ ਕਿਸੇ ਇੱਕ ਸਮੁਦਾਇ ਦੇ ਜਾਂ ਸਿੱਖਾਂ ਦੇ ਗੁਰੂ ਨਹੀਂ ਸੀ, ਉਹ ਜਗਤ ਗੁਰੂ ਸੀ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਹਨਾਂ ਨੇ ਲਿਖੀ ਹੈ। ਪ੍ਰਧਾਨ ਮੰਤਰੀ ਉੱਥੇ ਜਾਣਗੇ, ਪ੍ਰਧਾਨ ਮੰਤਰੀ ਪੰਜਾਬ ਜਾਣਗੇ, ਪਰ ਪ੍ਰਧਾਨ ਮੰਤਰੀ ਦੇ ਜਾਣ ਦਾ ਖਰਚਾ ਵੀ ਸਾਨੂੰ ਪਊਗਾ। ਹਾਲਾਂਕਿ ਨਾਨਕ ਲੇਵਾ ਜਿਹੜੇ ਨੇ, ਜਿਹੜੇ ਨਾਨਕ ਲੇਵਾ ਨੇ, ਉਹ ਇਸ ਚੀਜ਼ ਦੇ ਮੁਹਤਾਜ ਨਹੀਂ ਹੈਗੇ ਕਿ ਅਸੀਂ ਕੁਛ ਮੰਗੀਏ। ਹਾਲਾਂਕਿ ਜਿਹੜਾ ਅਸੀਂ ਸਦੀਆਂ ਤੋਂ ਲੰਗਰ ਲਾ ਕੇ ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਖਾਣਾ ਖਿਲਾ ਰਹੇ ਹਾਂ, ਲੰਗਰ ਲਾ ਕੇ ਪੂਰੀ ਦੁਨੀਆ 'ਚ। ਇੰਨਾ ਹੀ ਨਹੀਂ, ਜਦੋਂ ਭਗਵੰਤ ਮਾਨ ਨੂੰ ਸਪੀਕਰ ਸਾਹਿਬ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਭਗਵੰਤ ਮਾਨ ਨੇ ਕਿਹਾ ਕਿ ਸਰ ਹੁਣ ਤਾਂ ਆਖਰੀ ਓਵਰ ਹੈ, 2 ਛੱਕੇ ਹੋਰ ਜੜ ਲੈਣ ਦਿਓ। ਅਤੇ ਉਹ ਕਿਹੜੇ ਛੱਕੇ ਸਨ ਤੁਸੀਂ ਖੁਦ ਸੁਣੋ। ਸੋ ਸਰ, ਇੱਕ ਤਾਂ ਇਹਦੇ ਬਾਰੇ ਮੈਂ ਗੱਲ ਕਰਨੀ ਚਾਹੂੰਗਾ, ਦੂਜਾ ਸਾਡਾ ਪੰਜਾਬ ਦਾ ਜਿਹੜਾ ਬਾਰਡਰ ਹੈ 531 ਕਿਲੋਮੀਟਰ ਗੁਆਂਢੀ ਮੁਲਕ ਨਾਲ ਲੱਗਦਾ, 5 ਏਕੜ ਦਾ ਜਿਹੜੀ ਪੱਟੀ ਹੈ ਉਹ ਸਾਥੋਂ ਲਈ ਹੋਈ ਹੈ, ਯਾਨੀ ਕਿ ਲਗਭਗ 2600 ਏਕੜ ਸਾਡੀ ਜ਼ਮੀਨ ਲਈ ਹੋਈ ਹੈ। ਸੋ ਉੱਧਰੋਂ ਸਾਨੂੰ ਗੁਆਂਢੀ ਮੁਲਕ ਵੱਲੋਂ ਸਿਰਫ ਮੌਤ ਆਉਂਦੀ ਹੈ, ਚਾਹੇ ਬੁਲਟ ਦੀਆਂ ਗੋਲੀਆਂ ਚਾਹੇ ਡਰੱਗ ਦੀਆਂ ਗੋਲੀਆਂ। ਸੋ ਸਾਨੂੰ ਕਿਸੇ ਸਪੈਸ਼ਲ ਜ਼ੋਨ ਦੇ ਵਿੱਚ ਲੈ ਜਾਵੇ। ਨੰਬਰ 2 ਤੇ ਅਖੀਰ ਦੇ ਵਿੱਚ ਮੈਂ ਸਰ ਆਖਰੀ ਓਵਰ 'ਚ ਮੌਕਾ ਮਿਲਿਆ 2 ਛੱਕੇ ਹੋਰ ਲਾ ਲੈਣ ਦਿਓ ਜੀ। ਸੋ ਗੱਲ ਇਹ ਹੈ, ਸਿੰਚਾਈ ਵਾਸਤੇ 3500 ਕਰੋੜ ਰੁਪਈਆ, ਸਿੰਚਾਈ ਵਾਸਤੇ ਪੂਰੇ ਦੇਸ਼ ਵਾਸਤੇ 3500 ਕਰੋੜ ਰੁਪਈਆ ਰੱਖਿਆ, ਸਿਰਫ 1.5% ਪੰਜਾਬ ਨੂੰ ਆਜੂਗਾ, 45-47 ਕਰੋੜ ਰੁਪਈਆ। ਸਰ ਸਾਡੀਆਂ ਨਦੀਆਂ ਨਹਿਰਾਂ ਸਾਡੇ ਨਾਲਿਆਂ ਨੂੰ ਜੇ ਤੁਸੀਂ ਬੋਰ ਕਰਕੇ ਰੀਚਾਰਜ ਕਰ ਦੋਗੇ ਤਾਂ ਸਾਡੇ ਪੰਜਾਬ ਦਾ ਪਾਣੀ ਬਚ ਜੂਗਾ। ਜਿਸ ਸੂਬੇ ਦਾ ਨਾਮ ਪਾਣੀਆਂ 'ਤੇ ਹੈ ਉਹ ਸੂਬਾ ਪਾਣੀ ਨੂੰ ਤਰਸ ਰਿਹਾ। ਆਖਿਰ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਸਾਡੇ ਕੋਲ ਫੂਡ ਪ੍ਰੋਸੈਸਿੰਗ ਮਿਨਿਸਟਰ ਹੈਗੀ ਹਰਸਿਮਰਤ ਕੌਰ, ਪਰ ਫੂਡ ਪ੍ਰੋਸੈਸਿੰਗ ਹੈ ਨਹੀਂ ਸਾਡੇ ਕੋਲ। ਜੇ ਫੂਡ ਪ੍ਰੋਸੈਸਿੰਗ ਸਾਡੇ ਕੋਲ ਇੰਡਸਟਰੀ ਆ ਜਾਏ, ਪੰਜਾਬ ਦਾ ਕਿਸਾਨ ਖੁਸ਼ਹਾਲ ਹੋ ਜੂਗਾ। ਤੁਸੀਂ ਮੈਨੂੰ ਮੌਕਾ ਦਿੱਤਾ, ਬਹੁਤ ਬਹੁਤ ਥੈਂਕ ਯੂ। ਸੋ ਭਗਵੰਤ ਮਾਨ ਦੀ ਇਸ ਸਪੀਚ ਇੱਕ ਵਾਰ ਫਿਰ ਤੋਂ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣਨ ਵਾਲੀ ਹੈ, ਅਤੇ ਭਗਵੰਤ ਮਾਨ ਨੇ ਜਿਸ ਧੜੱਲੇ ਦੇ ਨਾਲ ਇਹ ਮੁੱਦੇ ਚੁੱਕੇ ਨੇ ਤਾਂ ਲੋਕ ਭਗਵੰਤ ਮਾਨ ਦੀ ਪਿੱਠ ਥਾਪੜ ਦੇ ਨਜ਼ਰ ਵੀ ਆ ਸਕਦੇ ਨੇ, ਅਤੇ ਵਿਰੋਧੀ ਇਸ 'ਤੇ ਕਈ ਸਾਰੇ ਬਿਆਨ ਵੀ ਦਾਗਣਗੇ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।